ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਾਨੂਵਾਲ ਦੇ ਵਿੱਚ ਇਤਿਹਾਸਿਕ ਗੁਰਦੁਆਰਾ ਛੋਟਾ ਘੱਲੂਘਾਰਾ ਦਾ ਵਿਵਾਦ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ, ਜਿੱਥੇ ਬੀਤੇ ਦਿਨੀ ਸਿੱਖ ਸੰਗਤ ਦੇ ਨਾਲ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗੁਰਦੁਆਰਾ ਘੱਲੂਘਾਰਾ ਸਾਹਿਬ ਆ ਰਹੇ ਸਨ ਤਾਂ ਰਸਤੇ ਦੇ ਵਿੱਚ ਪੁਲਿਸ ਦੇ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸੇ ਵਕਤ ਸਿੱਖ ਸੰਗਤ ਅਤੇ ਪੁਲਿਸ ਦੇ ਵਿਚਕਾਰ ਆਪਸੀ ਖਿੱਚਾਤਾਣ ਅਤੇ ਧੱਕਾ ਮੁੱਕੀ ਹੋਈ, ਜਿਸ ਦੇ ਚਲਦੇ ਪੁਲਿਸ ਦੇ ਵੱਲੋਂ ਸੁੱਚਾ ਸਿੰਘ ਲਗਾ, ਸੇਵਾ ਸਿੰਘ ਸੇਖਵਾਂ, ਅਕਾਲੀ ਦਲ ਅਤੇ ਕਮਲਪ੍ਰੀਤ ਸਿੰਘ ਕਾਕੀ ਮਾਝਾ ਜ਼ੋਨ ਪ੍ਰਧਾਨ ਆਮ ਆਦਮੀ ਪਾਰਟੀ ਦੇ ਨਾਲ ਨਾਲ 27 ਲੋਕਾਂ ਤੇ 22 ਨੇਮ ਅਤੇ 250 ਦੇ ਕਰੀਬ ਅਣਪਛਾਤੇ ਲੋਕਾਂ ਤੇ ਪੁਲਿਸ ਨੇ 2 ਥਾਣਿਆਂ ਦੇ ਵਿੱਚ ਕੇਸ ਦਰਜ ਕਰ ਦਿੱਤੇ ਨੇ। ਇਸ ਗੱਲ ਨੂੰ ਲੈ ਕੇ ਜਿੱਥੇ ਬੀਤੇ ਕੱਲ ਅੰਮ੍ਰਿਤਸਰ ਦੇ ਵਿੱਚ ਬਿਕਰਮ ਮਜੀਠੀਆ ਨੇ ਪ੍ਰੈਸ ਕਾਨਫਰੰਸ ਕਰਕੇ ਕਾਂਗਰਸ ਦੀ ਪੰਜਾਬ ਸਰਕਾਰ ਨੂੰ ਇਸ ਵਿਵਾਦ ਦਾ ਜ਼ਿੰਮੇਵਾਰ ਦੱਸਿਆ, ਉੱਥੇ ਗੁਰਦਾਸਪੁਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਮਾਝਾ ਜ਼ੋਨ ਦੇ ਪ੍ਰਧਾਨ ਕਮਲਪ੍ਰੀਤ ਸਿੰਘ ਕਾਕੀ ਨੇ ਵੀ ਪ੍ਰੈਸ ਕਾਨਫਰੰਸ ਕਰਕੇ ਇਸ ਵਿਵਾਦ ਨੂੰ ਲੈ ਕੇ ਕਾਂਗਰਸ ਪਾਰਟੀ ਦੀ ਪੰਜਾਬ ਸਰਕਾਰ ਨੂੰ ਹੀ ਜ਼ਿੰਮੇਵਾਰ ਦੱਸਿਆ। ਦੂਜੇ ਪਾਸੇ ਗੁਰਦਾਸਪੁਰ ਦੇ ਵਿੱਚ ਹੀ ਕਾਂਗਰਸ ਦੇ ਰਾਜ ਸਭਾ ਮੈਂਬਰ ਪ੍ਰਤਾਪ ਸਿੰਘ ਬਾਜਵਾ ਨੇ ਪ੍ਰੈਸ ਕਾਨਫਰੰਸ ਕਰਕੇ ਇਹਨਾਂ ਸਾਰੇ ਦੋਸ਼ਾਂ ਦਾ ਖੰਡਨ ਕੀਤਾ। ਇਹਦਾ ਮੇਨ ਮੁੱਦਾ ਇਹ ਜਿਹੜੇ ਪ੍ਰਧਾਨ ਸਾਹਿਬ ਨੇ ਪਿੱਛੇ ਜੀ ਇੱਕ ਬਿਆਨ ਦਿੱਤਾ ਸੀ ਵੀ ਸਾਜਿਸ਼ ਹੈ, ਉਹ ਸਾਜਿਸ਼ ਨੂੰ ਪਰਦਾਫਾਸ਼ ਕਰਨ ਵਾਸਤੇ ਅੱਜ ਇਹ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਤੁਹਾਡੇ ਸਾਹਮਣੇ ਮੈਂ ਇਹ ਵੀਡੀਓ ਕਲਿੱਪ ਦਿਖਾ ਰਿਹਾ, ਇਹਦੇ ਵਿੱਚ ਦੇਖ ਲਓ ਇਹ ਪ੍ਰਧਾਨ ਦਾ ਕਮਰਾ ਆ ਔਰ ਉਹਦੇ ਲਾਈਟਾਂ ਜਗ ਰਹੀਆਂ ਨੇ। ਆਹ ਸਕੱਤਰ ਜਿਹੜਾ ਆ ਉਹ ਟਾਰਚ ਲੈ ਕੇ ਉਹ ਬੀਬੀ ਨੂੰ ਲੈਣ ਜਾ ਰਿਹਾ ਔਰ ਟਾਰਚ ਲੈ ਕੇ ਆ ਰਿਹਾ। ਇਹ ਕਿੰਨੀ ਕੁ ਸਾਜਿਸ਼ ਹੈ ਤੁਹਾਡੇ ਸਾਹਮਣੇ ਜਿਹੜੀ ਆ ਉਹ ਆ ਚੁੱਕੀ। ਦੇਖੋ ਜਿਹੜਾ ਕੱਲ੍ਹ ਗੁਰੂ ਮਹਾਰਾਜ ਦੀ ਉੱਥੇ ਬੇਅਦਬੀ ਕੀਤੀ ਗਈ ਹੈ ਉਹਦਾ ਸੰਗਤਾਂ ਵਿੱਚ ਭਾਰੀ ਰੋਸ ਹੈ। ਉੱਥੇ ਕੁਝ ਇਹੋ ਜਿਹੇ ਸ਼ਰਾਰਤੀ ਅੰਸ਼ ਜਿਹੜੇ ਸਮਾਜ ਵੱਲੋਂ ਨਕਾਰੇ ਹੋਏ ਲੋਕ ਨੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਖਲੋ ਕੇ ਅਤੇ ਗ੍ਰੰਥੀ ਸਿੰਘ ਜਿਹੜੇ ਬੈਠੇ ਸੀ ਉਹਨਾਂ ਨੂੰ ਗਾਲਾਂ ਕੱਢੀਆਂ ਨੇ, ਉਹਨਾਂ ਨੂੰ ਜਬਰਨ ਫੜ ਕੇ ਜਿਹੜਾ ਆ ਉਹ ਬਾਹਰ ਕੀਤਾ, ਉਹ ਉਦੋਂ ਉੱਥੇ ਇਹੋ ਜਿਹਾ ਗੁੰਡਾ ਨਾਚ ਕੀਤਾ ਕਿ ਜਿਹਦੇ ਨਾਲ ਸਿੱਖਾਂ ਦੇ ਜਿਹੜੇ ਹਿੱਦੇ ਆ ਉਹ ਬਲੂੰਦਰੇ ਗਏ ਨੇ। ਸਿੱਖ ਕੌਮ ਕੀ ਪੂਰੇ ਜਿੰਨੇ ਸਮਾਜ ਆ ਇਸ ਚੀਜ਼ ਦੀ ਨਿੰਦਿਆ ਕਰ ਰਿਹਾ ਕਿ ਇਹੋ ਜਿਹਾ ਘਿਨਾਉਣੀ ਹਰਕਤ ਪਹਿਲਾਂ ਕਦੀ ਨਹੀਂ ਸੀ ਹੋਈ, ਇਹੋ ਜਿਹੇ ਤਾਂ ਕੰਮ 84 'ਚ ਨਹੀਂ ਹੋਏ ਜਿਹੜੇ ਹੁਣ ਹੋ ਗਏ। ਇਸ ਕਰਕੇ ਇਹ ਜਿਹੜੇ ਸਾਰੀ ਦੀ ਸਾਰੀ ਸਾਜਿਸ਼ ਹੈ ਇਹ ਕਾਂਗਰਸ ਪਾਰਟੀ ਦੀ ਸਹਿ 'ਤੇ ਹੋ ਰਹੀ ਹੈ, ਕਿਉਂਕਿ ਅਸੀਂ ਸਾਰਿਆਂ ਨੂੰ ਪਹਿਲਾਂ ਟਾਈਅਪ ਕੀਤਾ ਸੀ, ਸਾਰਿਆਂ ਨੂੰ ਕਿਹਾ ਸੀ ਕਿ ਆਪਾਂ ਇਕੱਠੇ ਹੋ ਕੇ ਚੱਲੀਏ, ਪਰ ਅਸੀਂ ਤਾਂ ਸਾਰੇ ਹੀ ਉਸ ਘਰ ਨਾਲ ਸ਼ਰਧਾ ਰੱਖਣ ਵਾਲੇ ਲੋਕ ਹਾਂ, ਸਾਰੇ ਜਿੰਨੇ ਅਸੀਂ ਬੈਠੇ ਹੋਏ ਹਾਂ ਸਾਰੀ ਸੰਗਤ ਬੈਠੀ ਹੋਈ ਹੈ, ਪਰ ਉੱਥੇ ਜੋ ਕੱਲ੍ਹ ਗੁੰਡਾ ਨਾਚ ਹੋਇਆ ਔਰ ਜਿਹਨਾਂ ਦੇ ਸਹਿ 'ਤੇ ਹੋਇਆ ਅਸੀਂ ਉਹਦੀ ਨਿੰਦਿਆ ਕਰਦੇ। ਦੇਖੋ ਜੀ ਉਹ ਵੀ ਵਿਰੋਧ ਕਰ ਰਹੇ ਨੇ, ਆਹ ਤੁਹਾਡੇ ਸਾਹਮਣੇ ਮੈਂ ਦੇਖ ਲਓ ਵਿਰੋਧ ਕੀਤਾ ਉਹਦਾ ਤਾਂ ਉਹਨਾਂ ਨੇ ਉਹਨਾਂ ਨੂੰ ਫੜ ਕੇ ਬਾਹਰ ਕੱਢਤਾ, ਪ੍ਰਸ਼ਾਸਨ ਨੇ ਉਹਨਾਂ ਦੀ ਮਦਦ ਕੀਤੀ ਹੈ। ਅੱਜ ਵੀ ਤੁਸੀਂ ਜਾ ਕੇ ਦੇਖ ਲਓ ਜਿੰਨੇ ਸਰਕਾਰੀ ਬੰਦੇ ਨੇ ਔਰ ਜਿਹੜੇ ਸਰਕਾਰ ਦੀ ਸ਼ਹਿਰ ਦੇ ਜਿਹੜੇ ਉਹਨਾਂ ਦੇ ਅਹੁਦੇਦਾਰ ਨੇ ਉਹ ਸਾਰੇ ਇੱਥੇ ਡਾਂਗਾ ਲੈ ਕੇ ਬੈਠੇ ਹੋਏ ਨੇ, ਕੋਈ ਮੱਥਾ ਟੇਕਣ ਜਾ ਰਿਹਾ ਕਹਿੰਦੇ ਇੱਥੇ 45 ਲੱਗੀ ਹੋਈ ਹੈ, ਇੱਥੇ ਉੱਥੇ ਇੰਨੀ ਫੋਰਸ ਲਾਈ ਹੋਈ ਹੈ ਕਿ ਉਹ ਉਹਨੂੰ ਜਿਸ ਬੰਦੇ ਨੇ ਵਜਰ ਕਰਹਿਤ ਕੀਤੀ ਉਹਨੂੰ ਬਚਾਉਣ ਵਾਸਤੇ ਔਰ ਹਜ਼ਾਰਾਂ ਜਿਹੜੇ ਸਿੱਖ ਨੇ ਜਿਹੜੇ ਸਮਾਜ ਦੇ ਲੋਕ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਲੋਕ ਨੇ ਉਹਨਾਂ ਦੀ ਭਾਵਨਾ ਨੂੰ ਠੇਸ ਬਚਾਉਣ ਵਾਸਤੇ ਉਹਨੂੰ ਸਾਰਾ ਕੁਝ ਕੀਤਾ ਹੋਇਆ। ਅੱਜ ਇੱਕ ਬੰਦੇ ਨੂੰ ਬਚਾਉਣ ਵਾਸਤੇ ਹਾਂਜੀ ਹਜ਼ਾਰਾਂ ਸੰਗਤਾਂ ਦੇ ਮਨਾਂ ਨੂੰ ਠੇਸ ਪਹੁੰਚਾਈ ਜਾ ਰਹੀ ਹੈ, ਇਹ ਘੋਰ ਨਿੰਦਿਆ ਜਿਹੜੀ ਪ੍ਰਸ਼ਾਸਨ ਦੀ ਕੀਤੀ। ਇਸ ਮੁੱਦੇ 'ਤੇ ਵੇਖੋ ਜੋ ਘਿਨਾਉਣੀ ਹਰਕਤ ਹੋਈ ਹੈ ਉਸ ਪ੍ਰਧਾਨ ਨੇ ਇਹ ਗੱਲ ਕਹੀ ਵੀ ਇਹ ਸਾਜਿਸ਼ ਆ, ਸਾਜਿਸ਼ ਤੁਹਾਡੇ ਸਾਹਮਣੇ ਰੱਖ ਦਿੱਤੀ ਹੈ, ਤੁਸੀਂ ਦੇਖ ਲਈ ਹੈ। ਜਿੰਨਾ ਚਿਰ ਤੱਕ ਉਹ ਕਮੇਟੀ ਨੂੰ ਬਾਹਰ ਨਹੀਂ ਕੱਢਿਆ ਜਾਂਦਾ, ਕਿਉਂਕਿ ਅੱਜ ਸਰਕਾਰ ਉਹ ਕਮੇਟੀ ਨਾਲ ਖੜੀ ਹੈ ਪਰ ਸੰਗਤ ਜਿਹੜੀ ਹੈ ਉਹ ਉਹਨਾਂ ਦੇ ਹਲਦੇ ਮੁੰਦਰੇ ਗਏ ਨੇ, ਸਾਡੀ ਇੱਕੋ ਇੱਕ ਮੰਗ ਆ ਕਿ ਇਹ ਜਿਹੜੀ ਕਮੇਟੀ ਉਹਨੂੰ ਬਾਹਰ, ਇਹਦਾ ਦੇਖ ਰੇਖ ਆਪਾਂ ਦੇਖੋ ਅਕਾਲ ਤਖ਼ਤ ਦੇ ਜਥੇਦਾਰ ਸਾਹਿਬ ਉੱਥੇ ਆਏ ਸੀ,
ਉਹਨਾਂ ਦੀ ਹਾਜ਼ਰੀ ਵਿੱਚ ਅਸੀਂ ਜਿੰਨੇ ਵੀ ਲੋਕਲ ਲੋਕਾਂ ਦੇ ਇਕੱਠੇ ਕਰਕੇ ਉੱਥੇ ਮਸਲਾ ਸੁਝਾਵਾਂਗੇ, ਜੋ ਸੰਗਤ ਕਹੇਗੀ ਆਪਾਂ ਉਹ ਕਰਾਂਗੇ। ਮੈਂ ਜ਼ਿੰਮੇਵਾਰ ਬਣਾ ਕੇ ਇਹਨਾਂ ਸਾਰਿਆਂ ਦਾ ਡਾਕੂਆਂ ਦਾ ਸਰਦਾਰ ਜਿਹੜਾ ਬਿਕਰਮ ਸਿੰਘ ਮਜੀਠੀ, ਇਹ ਸਾਰਾ ਕੁਝ ਜੋ ਅਨਫੋਰਚੁਨੇਟ ਇੰਸੀਡੈਂਟ ਹੋਇਆ ਘੱਲੂਘਾਰਾ ਸਾਹਿਬ ਦੇ ਇਤਿਹਾਸਿਕ ਗੁਰਦੁਆਰਾ ਸਾਹਿਬ, ਸਾਨੂੰ ਬਹੁਤ ਵੱਡਾ ਅਫਸੋਸ। ਇੱਕ ਪਾਸੇ ਸਿੰਘਾਂ ਨੇ ਆਪਣੇ ਬੱਚਿਆਂ ਸਮੇਤ, ਆਪਣੇ ਪਚੰਗੀਆਂ ਸਮੇਤ, ਆਪਣੀਆਂ ਘਰਦੀਆਂ ਸਮੇਤ 25,000 ਤੋਂ ਵੱਧ ਮੁਗਲਾਂ ਦੇ ਖਿਲਾਫ ਲੜਦੇ ਹੋਏ ਆਪਣੀ ਇਸ ਦਸਤਾਰ ਦੀ ਖਾਤਰ, ਆਪਣੀ ਇਸ ਧਰਮ ਦੀ ਖਾਤਰ ਮਹਾਨ ਕੁਰਬਾਨੀਆਂ ਦਿੱਤੀ। ਇਹਨਾਂ ਨੇ ਇਹ ਵੀ ਜਗ੍ਹਾ ਜਿਹੜਾ ਸਥਾਨ ਹੈ ਪਵਿੱਤਰ ਸਥਾਨ, ਇਹਨੂੰ ਵੀ ਨਹੀਂ ਬਖਸ਼ਿਆ। ਇਸ ਬਕਾਇਦਾ ਤੌਰ ਇੱਕ ਸਾਜਿਸ਼ ਦੇ ਅਧੀਨ ਇਹ ਪ੍ਰੋਗਰਾਮ ਬਣਿਆ। ਇਹ ਸਾਰੀ ਸਾਜਿਸ਼ ਬਿਕਰਮ ਸਿੰਘ ਮਜੀਠੀਏ ਦੇ ਘਰ ਉਸੇ ਮਜੀਠਾ ਹਾਊਸ 'ਚ ਹੋਈ ਹੈ ਜਿੱਥੇ ਸਰ ਸੁੰਦਰ ਸਿੰਘ ਮਜੀਠੀਏ ਨੇ ਜਨਰਲ ਡਾਇਰ ਨੂੰ ਸੱਦਿਆ ਸੀ। ਇਹ ਉਸੇ ਘਰ ਦੇ ਵਿੱਚ ਮੀਟਿੰਗ ਹੋਈ ਹੈ ਜਿਸ ਘਰ ਦੇ ਵਿੱਚ ਜਨਰਲ ਡਾਇਰ ਨੇ ਜਲ੍ਹਿਆਂਵਾਲੇ ਬਾਗ ਦੇ ਕਾਤਲ ਨੂੰ ਸੱਦਿਆ ਸੀ। ਇਹ ਵੀ ਜਿਹੜਾ ਆ ਤਾਜ਼ਾ ਕੰਮ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸੇ ਘਰ 'ਚ ਹੋਈ ਹੈ। ਸੇਵਾ ਸਿੰਘ, ਸੁੱਚਾ ਸਿੰਘ, ਜਿੰਨੇ ਸਿੰਘ ਇਹ ਹੈ ਨੇ ਆ ਦੋ ਤਿੰਨ ਇਹਨਾਂ ਦੇ, ਇਹ ਸਾਰੇ ਉੱਥੇ ਗਏ ਨੇ। ਇਹ ਬਕਾਇਦਾ ਤੌਰ ਸ਼ਡਿਅੰਤਰ ਸੀ, ਦੇ ਜਸਟ ਵਾਂਟਡ ਟੂ ਟੇਕ ਓਵਰ ਅਤੇ ਐਸ ਜੀ ਪੀ ਸੀ ਦੇ ਕੰਟਰੋਲ 'ਚ ਲੈ ਕੇ ਆਉਣਾ ਚਾਹੁੰਦੇ ਸੀ। ਵੀ ਆਰ ਰਿਪ੍ਰੈਜੈਂਟਿੰਗ ਦੈਟ ਏਰੀਆ, ਸਾਡੇ ਲੋਕ ਜਿਹੜੇ ਨੇ ਉਸ ਏਰੀਏ ਦੇ ਬਿਲਕੁਲ ਇਹ ਬਰਦਾਸ਼ਤ ਨਹੀਂ ਇਹਨਾਂ ਨੂੰ ਕਰਦੇ। ਉਹਨਾਂ ਦਾ ਮੰਨਣਾ ਇਹ ਹੈ ਕਿ ਜੇ ਕੋਈ ਇਸ ਕਿਸਮ ਦਾ ਕੋਈ ਮਾੜਾ ਕੰਮ ਹੋਇਆ ਉਹ ਕਮੇਟੀ ਆਪਣੇ ਆਪ ਉਹਦੀ ਤਹਿਕੀਕਾਤ ਕਰੇਗੀ, ਕੋਈ ਮਾੜਾ ਆਦਮੀ ਹੋਏਗਾ ਉਹਨੂੰ ਬਾਹਰ ਕੱਢ ਦੇਣਗੇ। ਇਹ ਸੁਸਾਇਟੀ ਹੀ ਰਨ ਉਹ ਚਾਹੁੰਦੇ ਨੇ। ਲੋਕ ਜਿਹੜੇ ਨੇ 100 ਪਿੰਡ ਬੇੜ ਦਾ ਜਿਹੜਾ ਉਹ ਬੇਸਿਕਲੀ ਇਹ ਚਾਹੁੰਦਾ ਹੈ ਕਿ ਲੋਕਲ ਸਾਡੀ ਹੀ ਕਮੇਟੀ ਰਨ ਕਰੇ ਐਂਡ ਵੀ ਹੈਵ ਨਥਿੰਗ ਟੂ ਡੂ ਇਟ। ਨਾ ਸਾਡਾ ਪਹਿਲੇ ਕੋਈ ਤੁਲਕ ਸੀ 1974 ਦੀ ਇਹ ਸੁਸਾਇਟੀ ਰਜਿਸਟਰ ਹੋਈ, ਕੋਈ ਅੱਜ ਦੀ ਨਹੀਂ ਹੋਈ। ਇਹਨਾਂ ਦੇ ਨਾਂ 'ਤੇ ਸਾਰੀ ਜ਼ਮੀਨ ਹੈ, ਇਹਨਾਂ ਦੇ ਨਾਂ 'ਤੇ ਸਾਰੇ ਨੰਬਰ ਨੇ, ਹਰ ਚੀਜ਼ ਇਹਨਾਂ ਦੇ ਕੋਲ ਹੈ। ਸੋ ਅਸੀਂ ਸਾਡਾ ਨਾਂ 'ਤੇ ਜਾਣ ਬੁੱਝ ਕੇ ਲੈ ਕੇ ਪੋਲੀਟੀਕਲ ਲਾਹ ਲੈਣ ਦੇ ਕਾਰਨ ਇਹ ਕੀਤਾ ਗਿਆ। ਮੈਂ ਤਾਂ ਰਿਹਾ ਵੀ ਬਾਹਰ ਹਾਂ, ਮੈਂ ਤਾਂ ਹੈਰਾਨ ਹੋਇਆ ਜਦੋਂ ਮੈਂ ਕੱਲ੍ਹ, ਮੈਨੂੰ ਕਿਸੇ ਸਾਡੇ ਸਾਥੀ ਦਾ ਫੋਨ ਆਇਆ ਕਿ ਜੀ ਬਿਕਰਮ ਸਿੰਘ ਮਜੀਠੀਆ ਪ੍ਰੈਸ ਕਾਨਫਰੰਸ ਤੁਹਾਡਾ ਨਾਂ ਲੈ ਰਿਹਾ। ਮੈਂ ਇਹਨੂੰ ਤਾਂ ਮੇਰੇ ਨਾਂ ਤੋਂ ਇਲਾਵਾ ਸੋਚਦਾ ਹੀ ਕੋਈ ਨਹੀਂ, ਕਿਉਂ ਤੁਹਾਨੂੰ ਪਤਾ ਕਿ ਸ਼ੁਰੂ ਦੇ ਉੱਤੋਂ ਇਹਦੇ ਨਾਲ ਸਾਡਾ ਪਿਆਰ ਬੜਾ ਚੱਲਦਾ ਆ ਰਿਹਾ ਜੀ। ਗੁਰਦਾਸਪੁਰ ਤੋਂ ਭੋਪਾਲ ਸਿੰਘ ਦੀ ਰਿਪੋਰਟ, ਜਗਤ ਸੇਵਕ ਵੈਬ ਟੀਵੀ।